ਤਾਂ ਹੀ ਉਹ ਪੁਸ਼ ਕਰ ਰਹੇ ਨੇ ਨਾ, ਜਲਦੀ ਚਾਲੂ ਕਰੋ। ਤਕਰੀਬਨ ਇਹ ਵੀ ਵਿਲੇ ਨੇੜੇ ਹੀ ਲੱਗੇ ਹੋਏ ਨੇ ਨਾ। ਚੰਗੀ ਗੱਲ ਹੈ, ਟਾਈਮ ਨਾਲ ਚਾਲੂ ਕਰ। ਮੁੜਨਾ ਵੀ ਰਾਈਟ ਹੈ ਤੇ ਗੱਡੀ ਵੀ ਭਜਾਈ ਜਾਂਦਾ। ਉੱਪਰ ਚੜਾ ਰੱਖੀ ਇਹਦੇ ਵਜੇ ਸੀ। ਓਏ ਮੁੜਨਾ ਵੀ ਉਹਨੇ ਰਾਈਟ ਹੀ ਹੈ। ਹੈਲੋ ਉਹ ਸਾਹਮਣੇ ਆ, ਉਹ ਦੇਖ। ਇਹ ਤਾਂ ਗੱਡੀ ਲੈ ਗਿਆ, ਖੁਦ ਲੈ ਗਿਆ। ਚੱਲ ਜਾਂਦੇ ਆਓ ਗਿਆ ਤਾਂ ਹੋ ਗਈ ਕਿ ਫਿਰ ਇਹ ਵੀ ਜਾ ਹੀ ਸਕਦੀ। ਅੱਛਾ ਉਹ ਲੱਗੇ ਨੇ ਲਾਉਣ। ਇਹ ਮੇਰੇ ਖਿਆਲ ਨਾਲ ਪੂਲ ਵਾਲਾ ਏਰੀਆ ਹੈ। ਉਹ ਭਰ ਕੇ ਵਾਟਰਫਾਲ ਗਿਰੂਗਾ ਨਾ ਇਹ। ਅੱਛਾ ਆ ਕੰਧ ਦੇ ਉੱਪਰ ਦੀ। ਗਰਮੀ ਦੇ ਹੈ ਬਫਾਮ ਨਜ਼ਰ ਹੀ ਨਹੀਂ ਆਉਂਦੀ। ਮੰਡੇ ਨੂੰ ਅੱਜ ਦੀ ਛੁੱਟੀ ਹੈ। ਮੰਡੇ ਦੀ ਛੁੱਟੀ। ਕੌਣ ਕਹਿੰਦਾ? ਆ ਹੁਣ ਨਿਊਜ਼ ਦੇਖੀ ਤਾਂ ਪਹਿਲਾਂ ਦੇ ਕਿੰਨੇ ਦਿਨ ਹੋ ਗਏ ਨੇ? ਮੈਂ ਅੱਜ ਦੇਖੀ ਨਾ। ਸਗੋਂ ਸਕੂਲ ਵਾਲਿਆਂ ਨੂੰ ਬੱਚਿਆਂ ਨੂੰ ਕਹਿ ਰਿਹਾ ਖਾਲੀ ਇਹ ਏਰੀਆ ਵਾਟਰ ਪ੍ਰੂਫਿੰਗ ਵਾਲਾ, ਮਤਲਬ ਪੂਲ ਵਾਲਾ ਹੀ। ਇੱਥੇ ਹੋਰ ਵੀ ਏਰੀਆ ਨੇ। ਕਿਹਦਾ? ਪੂਲ। ਆਹ ਦੀਵਾਰ ਵਾਲਾ ਏਰੀਆ ਇਦਾਂ ਦੀ ਦੀਵਾਰਾਂ ਹਾਂ 1.6 ਕਿਲੋਮੀਟਰ ਹੈ, ਲੀਨੀਅਰ ਮੀਟਰ। ਅੱਛਾ 1.6 ਮਤਲਬ ਇਹ ਹੋਣੀਆਂ ਨੇ ਤਕਰੀਬਨ 20 ਕੁ ਦੀਵਾਰਾਂ ਹੋਣੀਆਂ ਮਤਲਬ ਜਾਂ ਜ਼ਿਆਦਾ। ਜ਼ਿਆਦਾ ਹੀ ਹੋਣਾ। ਇਹ ਵੀ ਮੇਰੇ ਖਿਆਲ ਨਾਲ ਹੋਵੇ। ਆਓ ਪਰਾਂ ਵੀ ਦੋ ਬਣੀਆਂ। ਜੇਸਨ ਕਹਿੰਦੇ 2 ਬਿੱਲੇ ਦੇ ਦੋ, ਬਾਕੀ ਪੈਸੇ ਦੇ। ਸੇਮ ਬਾਬਲ ਸ਼ਮਸ ਤਰ੍ਹਾਂ ਜਿਵੇਂ ਉਹ ਆਏ ਦਿਨ ਉਹ ਕਰ ਦੋ ਉਹ ਕਰ ਦੋ। ਨਹੀਂ ਉੱਥੇ ਐਟਲਾਂਟਿਸ ਨਾ ਕਿੰਗਡਮ ਸ਼ਿਪ ਚ DCC ਤੋਂ ਅਸੀਂ ਲਿਆ ਤੀ ਨਾ ਕੰਮ। ਹਾਂ ਤੇ ਇੱਕ ਕੰਪਨੀ ਦੇ ਨਾਂ ਤੇ ਬਿੱਲਾ ਲੈ ਲਿਆ ਸੀ। ਅੱਛਾ ਅੱਧੇ ਪੈਸੇ ਲਏ, ਬਾਕੀ ਪੈਸੇ ਲਏ ਸੀ। ਉਦੋਂ ਦੁਆਰ ਦਾ ਤਾਂ ਕੰਮ ਚੱਲਦਾ ਸੀ। ਬਿੱਲਾ ਫਿਰ ਹੁਣ ਵੇਚਿਆ ਸੀ ਜਦੋਂ ਦੁਆਰ ਦੇ ਹਾਲਾਤ ਖਰਾਬ ਹੋ ਗਏ। ਆਈ 18 ਮਿਲੀਅਨ ਚ। ਇੱਧਰ ਹੀ ਮੁੜਨਾ ਪੈਣਾ ਨਾ। ਉਹ ਰਾਉਂਡ ਅਬਾਊਟ ਤੋਂ ਨਿਕਲ ਕੇ ਬਾਹਰ ਨਿਕਲ ਜਾਵਾਂਗੇ। ਉਸੇ ਸਿਕਿਉਰਿਟੀ ਤੇ ਹੁਣ ਅਸੀਂ ਜਾਂਦੇ ਪਏ। ਜੇ ਵਾਪਸ ਆ ਕੇ ਨਿਕਲਦੇ ਤੇ ਇੱਧਰੋਂ ਵੀ ਆ ਸਕਦੇ।
ਖੂਬਸੂਰਤ ਬਣਿਆ। ਆ ਵਿੱਚੋਂ ਛੰਦ ਜੀ ਨਹੀਂ ਮਾਰ ਦਿੱਤੀ ਆ ਭੈਣ ਜੋ ਬਲੂ ਦੇ ਪਿੰਡ ਜਾ ਮਾਰ ਕੇ ਬਿਲੂ ਅਟਰੈਕਟ ਕਰਦਾ ਹੈ। ਮੈਂ ਬਿਲੂ ਪੇਂਟ ਜਿਹੜਾ ਨਾ ਇਹ ਅਟਰੈਕਟ ਕਰਦਾ। ਇਹ ਤੁਰਕੀ ਦੇ ਵਿੱਚ ਬਿਲੂ ਕਮਿਊਨਿਟੀ ਬਣੀ ਹੈ ਨਾ ਇੱਕ ਸਿਟੀ, ਉਹ ਸਾਰੇ ਬਿਲੂ ਘਰ ਨੇ ਉੱਥੇ ਤੇ ਵਾਈਟ ਆ ਉਹਨੂੰ ਕਰਕੇ ਬਣਾਤਾ ਨੇ। ਲੇਕਿਨ ਸੋਹਣਾ ਲੱਗਦਾ ਪਿਆ। ਇੱਥੇ ਹੁੰਦਾ ਪਾਕਿਸਤਾਨ ਤੇ ਇੰਡੀਆ ਪਹਿਲੇ ਟਾਇਲਾਂ ਲੱਗਣੀਆਂ ਸਨ, ਫਿਰ ਵੱਡੇ ਵੱਡੇ ਕੋਈ ਆਈਟਮ ਵਾਲੇ ਨੇ ਫਿਰ 20 ਰੰਗ ਕੀਤੇ ਹੋਣੇ ਸੀ, ਅਜੀਬ ਜਿਹਾ ਸਤਰੰਗੀਆ ਘਰ ਬਣਾ ਦੇਣਾ ਸੀ। ਲੇਕਿਨ ਇਹ ਸੋਹਣਾ ਲੱਗ ਰਿਹਾ। ਫਿਰ ਫੁੱਲ ਬੂਟੀਆਂ ਪਾਉਣੀਆਂ ਸੀ। ਹਾਂ ਉਹ ਵੱਖਰੀਆਂ। ਇੱਧਰੋਂ ਦੀ ਹੁਣ ਵਾਪਸ ਅਸੀਂ ਪੱਕੇ ਤੇ ਚੜ ਜਾਣਾ। ਜੇਸਨ ਦੀ ਹੈ ਨਹੀਂ ਉਹਦਾ ਤਬੀਅਤ ਸਹੀ।